हेलो स्टूडेंट्स, वेलकम टू सावल क्लासेस। स्टूडेंट्स, मैं अभय सिंह, थोड़ा सारे साडे मिशन पंजाब पटवारी दे एग्रीकल्चर दे लेक्चर नंबर 16 दे विच थोड़ा सारे दा स्वागत करना। सो वेलकम ऑल ऑफ यू टू द ऑनलाइन प्लेटफॉर्म ऑफ द सावल क्लासेस। थोड़ा सारे साडे सावल क्लासेस दे इस ऑनलाइन प्लेटफॉर्म ते थोड़ा सारे दा स्वागत है। सो स्टूडेंट्स, अज दे इस लेक्चर दे विच असी कुछ हार्मफुल इंसेक्ट्स जिहड़े साडे हार्मफुल एंड बेनिफिशियल इनसैक्ट्स एंड एनीमल जो एग्रीकल्चर के चैप्टर है जी, फॉर एग्रीकल्चर टू एग्रीकल्चर, यानी कि जो जो इनसैक्ट या एनीमल बेनीफिशियल ने या फिर हानिकारक ने उन्होंने उपर उस चैप्टर के उपर अभी कुछ इंपोर्टेंट एमसीक्यूज लैके आए हैं। अज का लैक्चर नंबर 16 के उपर ही कुछ एमसीक्यूज होंगे, तो लैक्चर नंबर 17 के उपर ही ऐसे ही चैप्टर के उपर कुछ इंपोर्टेंट एमसीक्यूज लैके आवेंगे। यह वाला चैप्टर थोड़ा है मुश्किल चैप्टर है, क्योंकि ये तुम्हें कुछ नाम याद रखने पैणगे। वैसे ये चैप्टर काफ़ी इंपोर्टेंट चैप्टर है, क्योंकि ये उपर तुम्हें एक या दो क्वेश्चन आएंगे ही आएंगे। चलो जी, तो स्टूडेंट्स, फर्स्ट ऑफ ऑल, अगर तुम चैनल पर पहली बार आए हो तो चैनल को सबसक्राइब जरूर करो, तो इस वीडियो को लाइक कर दियो, तो वह तो वह अपने फ्रेंड्स को तो अपने रिलेटिव्स को शेयर कर दियो, ताकि जिन्हें भी तुम्हारे फ्रेंड्स ने इस वीडियो को देख रहे हैं वह तो वह आपका बेनीफिट इस वीडियो तो लै सकन। चलो जी, पहले एमसीक्यू दे वल वधदे हाँ जी। ਕਿਹੜਾ ਕੀੜਾ ਕਿਸਾਨ ਲਈ ਲਾਭਕਾਰੀ ਹੈ? ਵਿਚ ਇਨਸੈਕਟ ਇਜ਼ ਬੈਨੀਫਿਸ਼ੀਅਲ ਇਨਸੈਕਟ ਫੋਰ ਦਾ ਫਾਰਮਰਸ? ਲੇਡੀ ਬਰਡ ਬੀਟਲ, ਗ੍ਰੀਨ ਲੇਸ ਵਿੰਗ, ਪ੍ਰੇਇੰਗ ਮੈਂਟਿਸ, ਜਾਂ ਫਿਰ ਡੀ ਆਪਸ਼ਨ ਆਲ ਆਫ ਦੀਸ। ਸੋ ਇਹਨਾਂ ਵਿੱਚੋਂ ਕਿਹੜਾ ਕੀੜਾ ਕਿਸਾਨਾਂ ਲਈ ਲਾਭਦਾਇਕ ਹੈ, ਇੱਕ ਬੈਨੀਫਿਸ਼ੀਅਲ ਇਨਸੈਕਟ ਦੇ ਤੌਰ 'ਤੇ ਕੰਮ ਕਰਦਾ ਹੈ? ਲੇਡੀ ਬਰਡ ਬੀਟਲ, ਗ੍ਰੀਨ ਲੇਸ ਵਿੰਗ, ਪ੍ਰੇਇੰਗ ਮੈਂਟਿਸ, ਜਾਂ ਫਿਰ ਡੀ ਆਪਸ਼ਨ ਆਲ ਆਫ ਦੀਸ। सो बिल्कुल सही हो तुम सारे, इसका राइट तो एग्जैक्ट आंसर है जी ऑल ऑफ दिस। लेडी बर्ड बीटल लाल पुंडी कह दें, एक की करते तीनों इनसैक्ट्स की करते हैं, जिमें तेले खाते, एफिड खाते हैं, वाइट फ्लाई खाते हैं, चिट्टी मक्खी खा जाते हैं, तो जी ग्रेन लेस विंग तो कई बार मोस्किटोस भी खाती है, मोस्किटोस खाते हैं, ईवन बाकी जिन्हें भी साढ़े इनसैक्ट्स है काफ़ी इदा के छोटे छोटे जो इनसैक्ट्स उन्होंने खाती है, तो इस तरह साढ़े लिए बेनीफिशियल है। यानी कि जिन्हें भी हार्मफुल इनसैक्ट्स है उन्होंने सारे हार्मफुल इनसैक्ट्स में कौन खाता है? लेडी बर्ड बीटल खाता है, ग्रीन लेसविंग खाता है, प्रेइंग मैंटिस खाता है। सो दीज आर द बेनीफिशियल इनसैक्ट फॉर द फार्मर्स। चलो जी, सैकेंड एमसीक्यू वाल वधदे हाँ जी। मधुर पालन की है? वट इज एपीकल्चर? वट इज एपीकल्चर? एपीकल्चर की है? रीरिंग ऑफ हनीबी, शहद की मक्खी का प्रजनन, रीरिंग ऑफ सिल्कवर्म, रेशम के कीड़े का प्रजनन, रीरिंग ऑफ लाख इनसैक्ट, लाख के कीड़े का प्रजनन, या फिर डी ऑप्शन नन ऑफ दिस। तो बिल्कुल सही लिख रहे हो सारे, एपीकल्चर की है रीरिंग ऑफ हनीबी, यानी कि शहद की मक्खी के पालन आप पालन की स्टर की कह दें एपीकल्चर कह दें। जबकि जो सा सिल्कवर्म होता है, जो सिल्क का कीड़ा होता है, जो सा सिल्क का कीड़ा होंगे जिद तो सिल्क, जिद तो सिल्क बनती है, सिल्क वॉर्म होंगी कह दें, उद तो साड़ी सिल्क बनता है, सिल्क एक एज आप क्लोथ के आप यूज करते हैं, साड़ी में आप यूज करते हैं, सो कि तो बनता है सिल्क वॉर्म तो बनता है। जबकि लाख इनसैक्ट का काम, लाख इनसैक्ट की करता है जी, साड़ी लाख की जी बैंगल्स होंगे ने जी, अपनी चूड़िया काफ़ी चूड़िया अपनी लाख दी बनती ने, उन्होंने चूड़ियों बनाने जिस कीड़े की आप हेल्प करते हैं उस कीड़े का नाम है जी लाख इनसैक्ट, जिन्हों लाख वाला कीड़ा कहते हैं। ठीक है जी, सो यदा एग्जैक्ट द राइट आंसर की है जी ए ऑप्शन, दैट इज रीरिंग ऑफ हनीबी। चलो जी, नैक्सट क्वेश्चन में वधदे हां जी, थर्ड एमसीक्यू। हेठ लिखिया विचों किहड़ा रुख लाख के कीड़े लिए मेजबान रुख है? विच ऑफ द फॉलोविंग ट्री इज द होस्ट प्लांट फॉर द लाख इनसैक्ट? प्लास का, बबूल का, बेर का, या फिर डी ऑप्शन ऑल ऑफ दिस। यानी यानी कि इन्होंने कि पेड़ यानी कि रुख जो लाख के इनसैक्ट वास्ते एज अ होस्ट प्लांट की रैक्ट करते हैं, यानी कि उन्होंने फूड प्रोवाइड करवाता है, यानी कि लाख का इनसैक्ट कि मिज ट्री के उपर ज्यादातर आपकी सर्वाइव करता है, मतलब गंढा बनाता है, क्योंकि की करता है लाख का इनसैक्ट की करता है अपनी इदा की गंढा बनाता है, वो गंढा के जिन्होंने नड्यूल्स कहते हैं, गंढा तो अगर की बनती है अपनी चूड़िया बनती है। सो प्लास का पेड़ भी काम आता है, बबूल का पेड़ भी काम आता है, बेर का भी पेड़ काम आता है, सो द राइट आंसर की बनेगा डी ऑप्शन, दैट इज ऑल ऑफ दीस। ज़्यादातर बेड़ का पेड़ सब तो ज़्यादा, अगर तुम कॉमन की गल करो तो बेड़ के पेड़ बहुत ज़्यादा यूज होंगे, बबूल का पेड़ भी बहुत थावान पर यूज होता है, लेकिन प्लास का पेड़ काफ़ी कुछ लिमिटेड जी थावान आप की करते हैं यूज करने। सो द एग्जैक्ट तो राइट आंसर की है जी साडा डी ऑप्शन, दैट इज ऑल ऑफ दीस। चलो जी, नैक्सट क्वेश्चन वधदे हां जी अपना फोर्थ एमसीक्यू अज का। कीड़िया के अध्ययन को कहा जाता है? स्टडी ऑफ इनसैक्ट्स इज कॉल्ड एज पैथोलॉजी, निमेटालॉजी, एंटामोलॉजी, या फिर हॉर्टीकल्चर।
ਸੋ ਜਿਹੜੀ ਸਾਡੀ ਕੀੜੀਆਂ ਦਾ ਅਧਿਐਨ ਯਾਨੀ ਕਿ ਸਟੱਡੀ ਆਫ ਇਨਸੈਕਟਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ, ਪੈਥੋਲੋਜੀ, ਨਿਮੇਟੋਲੋਜੀ, ਐਂਟਾਮੋਲੋਜੀ, ਹਾਰਟੀਕਲਚਰ ਜਾਂ ਫਿਰ। ਸੋ ਸਟੂਡੈਂਟ ਪੈਥੋਲੋਜੀ ਦਾ ਮਤਲਬ ਹੁੰਦਾ ਡਿਜ਼ੀਜ਼ ਨੂੰ ਸਟੱਡੀ ਕਰਨੀ, ਯਾਨੀ ਕਿ ਐਗਰੀਕਲਚਰ ਦੀ ਉਹ ਬ੍ਰਾਂਚ ਜਿਹਦੇ ਅੰਦਰ ਆਪਾਂ ਡਿਜ਼ੀਜ਼ ਨੂੰ ਸਟੱਡੀ ਕਰਦੇ ਹਾਂ, ਬਿਮਾਰੀਆਂ ਨੂੰ ਸਟੱਡੀ ਕਰਦੇ ਹਾਂ, ਉਹਨੂੰ ਆਪਾਂ ਪੈਥੋਲੋਜੀਸ ਕਹਿ ਦਿੰਦੇ ਹਾਂ। ਜਦ ਕਿ ਨਿਮੇਟੋਡਸ ਦੀ ਸਟੱਡੀ ਕਰਨੀ, ਨਿਮੇਟੋਡਸ ਇਸ ਤਰ੍ਹਾਂ ਦੇ ਇਨਸੈਕਟਸ ਹੁੰਦੇ ਨੇ, ਛੋਟੇ ਛੋਟੇ ਇਨਸੈਕਟਸ ਜੋ ਕਿ ਜ਼ਿਆਦਾਤਰ ਮਿੱਟੀ ਦੇ ਵਿੱਚ ਪਾਏ ਜਾਂਦੇ, ਬਹੁਤ ਮਾਈਕਰੋਬ ਦੇ ਹੁੰਦੇ, ਕਲਰਲੈਸ ਇਦਾਂ ਦੇ ਇਨਸੈਕਟਸ ਹੁੰਦੇ ਨੇ, ਉਹ ਨਿਮੇਟੋਡਸ ਦੀ ਸਟੱਡੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ, ਨਿਮੇਟੋਲੋਜੀ ਕਹਿ ਦਿੰਦੇ ਹਾਂ। ਜਦ ਕਿ ਇਨਸੈਕਟਸ ਦੀ ਸਟੱਡੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ, ਐਂਟਾਮੋਲੋਜੀ। ਹਾਰਟੀਕਲਚਰ ਕੀ ਹੁੰਦਾ ਹੈ? ਬਾਗ ਦੀ ਸਟੱਡੀ ਕਰਨਾ, ਯਾਨੀ ਕਿ ਆਪਣੀ ਗਾਰਡਨ ਦੀ ਸਟੱਡੀ ਕਰਨਾ, ਗਾਰਡਨ ਦੀ ਸਟੱਡੀ ਨੂੰ ਕੀ ਕਹਿ ਦਿੰਦੇ ਹਾਂ, ਹਾਰਟੀਕਲਚਰ ਕਹਿ ਦਿੰਦੇ ਹਾਂ। ਸੋ ਦਾ ਰਾਈਟ ਆਂਸਰ ਕੀ ਬਣਿਆ? ਐਂਟਾਮੋਲੋਜੀ। ਐਂਟਾਮੋਲੋਜੀ ਦੇ ਅੰਦਰ ਆਪਾਂ ਕੀ ਕਰਦੇ ਹਾਂ, ਇਨਸੈਕਟਸ ਦੇ ਉੱਪਰ ਸਟੱਡੀ ਕਰਦੇ ਹਾਂ, ਜਦ ਕਿ ਪੈਥੋਲੋਜੀ ਡਿਜ਼ੀਜ਼ ਦੇ ਅੰਦਰ, ਤੇ ਨੈਮੇਟੋਲੋਜੀ ਦੇ ਅੰਦਰ ਆਪਾਂ ਨੈਮੇਟੋਡਸ। ਸੋ ਤਿੰਨੋਂ ਕੀ ਹੈ? ਸਾਡੀ ਪਲਾਂਟ ਪ੍ਰੋਡਕਸ਼ਨ ਦੀ ਬ੍ਰਾਂਚ ਹੈਗੀ। ਕਿਹਦੀ ਬ੍ਰਾਂਚ ਹੈ? ਪਲਾਂਟ ਪ੍ਰੋਡਕਸ਼ਨ ਬ੍ਰਾਂਚ ਹੈ। ਇਹਦੇ ਅੰਦਰ ਆਪਾਂ ਪਲਾਂਟ ਦੀ ਕਿਸ ਪਲਾਂਟ ਨੂੰ ਕਿੱਦਾਂ ਆਪਾਂ ਪ੍ਰੋਟੈਕਟ ਕਰ ਸਕਦੇ ਹਾਂ, ਉਹਦੇ ਉੱਪਰ ਉਹਦੇ ਬਾਰੇ ਆਪਾਂ ਇਹਨਾਂ ਸਬਜੈਕਟਸ ਦੇ ਅੰਦਰ ਪੜ੍ਹਦੇ ਹਾਂ ਜੀ। ਚਲੋ ਜੀ, ਨੈਕਸਟ ਕੁਐਸਚਨ ਨੂੰ ਵਧਦੇ ਹਾਂ ਜੀ, ਆਪਣਾ ਇਹਦਾ ਫਿਫਥ ਐਮਸੀਕਿਊ। ਹੇਠ ਲਿਖਿਆਂ ਵਿੱਚੋਂ ਕਿਹੜਾ ਕਿਹੜੀ ਫਸਲ ਕਿਹੜਾ ਫਸਲ ਲਈ ਨੁਕਸਾਨਦਾਇਕ ਕੀੜ ਕੀਟ ਹੈ, ਯਾਨੀ ਕਿ ਇਹਨਾਂ ਵਿੱਚੋਂ ਕਿਹੜਾ ਕੀਟ ਫਸਲਾਂ ਲਈ ਸਭ ਤੋਂ ਜ਼ਿਆਦਾ ਨੁਕਸਾਨਦਾਇਕ ਹੈ? ਹਨੀ ਬੀ, ਸਿਲਕਵਮ, ਪ੍ਰੇਇੰਗ ਮੈਂਟਿਸ ਜਾਂ ਫਿਰ ਮਿਲੀਬਗ। ਵਿਚ ਆਫ ਦਾ ਫੋਲੋਇੰਗ ਇਜ਼ ਅ ਹਾਰਮਫੁਲ ਇਨਸੈਕਟ ਫੋਰ ਦਾ ਕਰੋਪ, ਯਾਨੀ ਕਿ ਇਹਨਾਂ ਵਿੱਚੋਂ ਕਿਹੜਾ ਕਿਹੜਾ ਇਨਸੈਕਟ ਸਾਡੇ ਫਸਲਾਂ ਲਈ ਹਾਨੀਕਾਰਕ ਹੈ? ਇਹਦਾ ਐਗਜੈਕਟ ਤੇ ਰਾਈਟ ਆਂਸਰ ਹੈ ਉਹ ਹੈ ਜੀ ਮਿਲੀਬਗ। ਜਿਹੜਾ ਮਿਲੀਬਗ ਹੈ ਇਹ ਸਭ ਤੋਂ ਸਾਡੇ ਲਈ ਹਾਨੀਕਾਰਕ ਹੈ, ਹਾਰਮਫੁਲ ਇਨਸੈਕਟ ਹੈ। ਜਦਕਿ ਜਿਹੜੇ ਆਪਣੇ ਸਟਾਰਟਿੰਗ ਵਾਲੇ ਤਿੰਨ ਇਨਸੈਕਟ ਹੈ ਕਿ ਸਾਡੇ ਲਈ ਬੈਨੀਫਿਸ਼ੀਅਲ ਇਨਸੈਕਟ ਹੈ। ਬੈਨੀਫਿਸ਼ੀਅਲ ਇਨਸੈਕਟ ਕਿਵੇਂ ਹੈ? ਕਿ ਹਨੀ ਵੀ ਹੈ, ਉਹ ਜਿਹੜੀ ਸ਼ਹਿਦ ਦੀ ਮੱਖੀ ਉਹ ਸਾਨੂੰ ਕੀ ਦਿੰਦੀ? ਸ਼ਹਿਦ ਦਿੰਦੀ ਹੈ, ਸ਼ਹਿਦ ਦਿੰਦੀ ਹੈ, ਹੋਰ ਵੀ ਕਈ ਤਰ੍ਹਾਂ ਦੇ ਪੈਕਸ ਪ੍ਰੋਵਾਈਡ ਕਰਾਉਂਦੀ ਹੈ, ਹੋਰ ਕਾਫੀ ਤਰ੍ਹਾਂ ਦੀ ਮੈਡੀਸਿਨ ਇਹਦੇ ਤੋਂ ਬਣਦੀ ਸ਼ਹਿਦ ਦੀ ਮੱਖੀ ਤੋਂ, ਤੇ ਇਹ ਸਾਡੇ ਲਈ ਕੀ ਹੋਗੀ? ਬੈਨੀਫਿਸ਼ੀਅਲ ਹੋਗੀ। ਸਿਲਕ ਵਰਮ ਤੋਂ ਸਿਲਕ ਬਣਦਾ ਹੈ, ਜੋ ਕਿ ਅੱਗੇ ਕਲੋਥਸ ਬਣਾਉਣ ਦੇ, ਜਿਹੜੇ ਸਾਡੇ ਕੱਪੜੇ ਬਣਾਉਣ ਵਿੱਚ ਯੂਜ਼ ਹੁੰਦਾ ਹੈ। ਜਦਕਿ ਪ੍ਰੇਇੰਗ ਮੈਂਟਿਸ ਹੀ ਕਰਦਾ ਹੈ, ਜਿਹੜੇ ਸਾਡੇ ਹਾਰਮਫੁਲ ਇਨਸੈਕਟਸ ਹੈ ਉਹਨਾਂ ਨੂੰ ਖਾ ਜਾਂਦਾ ਹੈ। ਠੀਕ ਹੈ ਜੀ, ਸੋ ਜਿਹੜਾ ਹਾਰਮਫੁਲ ਇਨਸੈਕਟ ਸਾਡੇ ਲਈ ਕਿਹੜਾ ਹੋਇਆ? ਮਿਲੀਬਗ। ਮਿਲੀਬਗ ਜ਼ਿਆਦਾਤਰ ਜਿਵੇਂ ਇੰਪੈਕਟ ਕਰਦਾ, ਕੋਟਨ ਦੇ ਵਿੱਚ ਇੰਪੈਕਟ ਕਰਦਾ ਹੈ, ਮੈਂਗੋ ਟ੍ਰੀ ਦੇ ਵਿੱਚ ਇੰਪੈਕਟ ਕਰਦਾ ਹੈਗਾ। ਕਾਫੀ ਜ਼ਿਆਦਾਤਰ ਜਿਹੜਾ ਮਿਲੀਬਗ ਦਾ ਜਿਹੜਾ ਅਟੈਕ ਹੈ ਉਹ ਖਰੀਫ ਦੀ ਕ੍ਰੋਪਸ ਤੇ ਜ਼ਿਆਦਾ ਹੁੰਦਾ, ਜਿਹੜੀ ਸਾਡੀ ਸਾਉਣੀ ਦੀਆਂ ਫਸਲਾਂ ਨੇ ਉਹਨਾਂ ਦੇ ਉੱਪਰ ਹੀ ਜ਼ਿਆਦਾ ਹੁੰਦਾ, ਤੇ ਨਾਲ ਦੇ ਨਾਲ ਹਾੜੀ ਦੀ ਫਸਲਾਂ ਦੇ ਵਿੱਚ ਹੀ ਉਹਨਾਂ ਜ਼ਿਆਦਾ ਹੀ ਅਟੈਕ ਦੇਖਣ ਨੂੰ ਜ਼ਿਆਦਾ ਮਿਲਦਾ ਹੈਗਾ। ਸੋ ਨੈਕਸਟ ਆਪਣਾ ਪੁਆਇੰਟ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਜਵਾਰ ਅਤੇ ਬਾਜਰੇ ਦਾ ਗੰਭੀਰ ਕੀਟ ਹੈ? ਵਿਚ ਆਫ ਦਾ ਫੋਲੋਇੰਗ ਇਜ਼ ਅ ਸੀਰੀਅਸ ਪੈਸਟ ਆਫ ਜਵਾਰ ਐਂਡ ਬਾਜਰਾ। ਜਵਾਰ ਤੇ ਬਾਜਰੇ ਲਈ ਮੁੱਖ ਕੀਟ ਕਿਹੜਾ ਹੈਗਾ? ਵਾਈਟ ਫਲਾਈ, ਜੈਸਿਡ, ਐਫਿਡ ਜਾਂ ਫਿਰ ਸ਼ੂਟ ਫਲਾਈ। ਚਿੱਟੀ ਮੱਖੀ, ਚੇਪਾ, ਤੇਲਾ ਜਾਂ ਫਿਰ ਸ਼ੂਟ ਫਲਾਈ। ਸੋ ਇਹਦਾ ਜਿਹੜਾ ਐਗਜੈਕਟ ਤੇ ਰਾਈਟ ਆਂਸਰ ਹੈ ਜੀ ਉਹ ਹੈ ਜੀ ਡੀ ਆਪਸ਼ਨ, ਦੈਟ ਇਜ਼ ਸ਼ੂਟ ਫਲਾਈ। ਸ਼ੂਟ ਫਲਾਈ ਇੱਕ ਮੇਜਰ ਸੀਰੀਅਸ ਪੈਸਟ ਹੈਗਾ ਜਵਾਰ ਤੇ ਬਾਜਰੇ ਦਾ। ਸੋ ਇਹਦਾ ਐਗਜੈਕਟ ਤੇ ਰਾਈਟ ਆਂਸਰ ਕੀ ਹੈ ਜੀ? ਆਪਣਾ ਡੀ ਆਪਸ਼ਨ। ਚਲੋ ਜੀ, ਨੈਕਸਟ ਕੁਐਸਚਨ ਨਾਲ ਵਧਦੇ ਹਾਂ ਜੀ, ਸੈਵਨਥ ਕੁਐਸਚਨ। ਤੇਲਾ ਕਿਸ ਤਰ੍ਹਾਂ ਦਾ ਕੀਟ ਹੈ? ਐਫਿਡ ਇਜ਼ ਅ ਵਟ ਟਾਈਪ ਆਫ ਇਨਸੈਕਟ? ਸਕਿੰਗ ਇਨਸੈਕਟ, ਰਸ ਚੂਸਣ ਵਾਲਾ ਕੀੜਾ ਹੈਗਾ, ਫਰੂਟ ਬੋਰਰ, ਫੁੱਲ ਛੇਦ ਕਰਨ ਵਾਲਾ, ਛੇਦ ਕਰਨ ਵਾਲਾ ਕੀੜਾ ਹੈਗਾ, ਲੀਫ ਈਟਰ, ਪੱਤੇ ਖਾਣ ਵਾਲਾ ਕੀੜਾ ਹੈਗਾ, ਜਾਂ ਫਿਰ ਡੀ ਆਪਸ਼ਨ ਆਲ ਆਫ ਦੀ, ਯਾਨੀ ਜਿਹੜਾ ਸਾਡਾ ਤੇਲਾ ਹੁੰਦਾ ਹੈ ਇਹ ਕਿਸ ਤਰ੍ਹਾਂ ਦਾ ਕੀੜਾ ਹੈਗਾ? ਇਹ ਰਸ ਚੂਸਣ ਵਾਲਾ ਕੀੜਾ ਹੈਗਾ, ਪੱਤਿਆਂ ਦੇ ਰਸ ਚੂਸਣ ਵਾਲਾ ਕੀੜਾ ਹੈਗਾ, ਫਰੂਟ ਬੋਰਰ ਹੈਗਾ, ਫੁੱਲਾਂ ਦੇ ਵਿੱਚ ਛੇਦ ਕਰਨ ਵਾਲਾ ਕੀੜਾ ਹੈਗਾ, ਪੱਤੇ ਖਾਣ ਵਾਲਾ ਕੀੜਾ ਹੈਗਾ, ਜਾਂ ਫਿਰ ਡੀ ਆਪਸ਼ਨ ਆਲ ਆਫ ਦੀਸ। ਸੋ ਇਹਦਾ ਰਾਈਟ ਆਂਸਰ ਹੈ ਜੀ ਸਕਿੰਗ ਇਨਸੈਕਟ। ਤੇਲਾ ਜਿਹੜਾ ਐਫਿਡ ਹੁੰਦਾ ਉਹ ਕੀ ਸਾਡਾ ਇੱਕ ਰਸ ਚੂਸਣ ਵਾਲਾ ਕੀੜਾ, ਕੀ ਕਰਦਾ ਸਾਡੇ ਪੱਤਿਆਂ ਦੇ ਵਿੱਚ ਰਸ ਚੂਸਦਾ ਹੈ, ਉਹਨਾਂ ਨੂੰ ਸਕ ਕਰਦਾ ਹੈ। ਜਿਵੇਂ ਸਾਡਾ ਐਫਿਡ ਹੋ ਗਿਆ, ਜੈਸਿਡ ਹੋ ਗਿਆ, ਇਹਨੂੰ ਤੁਸੀਂ ਚੇਪਾ ਕਹਿ ਦਿੰਦੇ ਹੋ, ਵਾਈਟ ਫਲਾਈ ਹੋ ਗਈ, ਇਹ ਤਿੰਨੋਂ ਕੀ ਨੇ? ਆਪਣੇ ਸਕਿੰਗ ਇਨਸੈਕਟ ਇਨਸੈਕਟ ਨੇ, ਰਸ ਚੂਸਣ ਵਾਲੇ ਕੀੜੇ ਹੈਗੇ ਨੇ। ਚਲੋ ਜੀ, ਨੈਕਸਟ ਕੁਐਸਚਨ ਨਾਲ ਵਧਦੇ ਹਾਂ ਜੀ, ਅੱਜ ਦਾ ਸਾਡਾ 8th ਐਮਸੀਕਿਊ। ਕਪਾਸ ਦੀ ਸੁੰਡੀ ਹੈ, ਕਾਟਨ ਬੋਲਵਰਮ ਇਜ਼ ਅ ਵਟ ਟਾਈਪ ਆਫ ਇਨਸੈਕਟ? ਸਕਿੰਗ ਇਨਸੈਕਟ ਹੈਗਾ, ਫਰੂਟ ਬੋਰਰ ਹੈਗਾ, ਰੂਟ ਫੀਡਰ ਹੈਗਾ ਜਾਂ ਫਿਰ ਲੀਫ ਫੀਡਰ ਹੈ? ਰਸ ਚੂਸਣ ਵਾਲਾ ਕੀੜਾ ਹੈਗਾ, ਫਰੂਟ ਮਤਲਬ ਫਲਾਂ ਦੇ ਵਿੱਚ ਮੁਰੀਆਂ ਕਰਨ ਵਾਲਾ ਹੈਗਾ, ਜੜਾਂ ਦੇ ਵਿੱਚ ਇੰਪੈਕਟ ਕਰਨ ਵਾਲਾ, ਜਾਂ ਫਿਰ ਪੱਤੇ ਖਾਣ ਵਾਲਾ ਹੈਗਾ? ਸੋ ਦਾ ਰਾਈਟ ਆਂਸਰ ਦੱਸੋ ਜੀ। ਸੋ ਬਿਲਕੁਲ ਸਹੀ, ਉਸ ਦਾ ਰਾਈਟ ਆਂਸਰ ਕੀ ਹੈ ਜੀ? ਫਰੂਟ ਬੋਰਰ। ਜਿਹੜਾ ਸਾਡਾ ਕਾਟਨ ਬੋਲ ਬੋਮ ਕੀ ਇੱਕ ਫਰੂਟ ਬੋਰਰ ਹੈ, ਜੋ ਕਿ ਕੀ ਕਰਦਾ ਹੈ, ਜਿਹੜੇ ਸਾਡੇ ਫਰੂਟਸ ਹੁੰਦਾ ਕਾਟਨ ਦਾ, ਉਹਦੇ ਵਿੱਚ ਕੀ ਕਰਦਾ? ਮੋਰੀਆ ਕਰ ਦਿੰਦਾ, ਹੋਲ ਕਰ ਦਿੰਦਾ।
ਚਲੋ ਜੀ ਨੈਕਸਟ ਕੁਐਸਚਨ ਵਧਦੇ ਹਾਂ ਜੀ। ਅੱਜ ਦਾ ਸਾਡਾ 9th ਕੁਐਸਚਨ, ਸਫੇਦ ਗਿਟਾਰ ਤੇ ਸਿਉਂਕ ਕਿਸ ਤਰ੍ਹਾਂ ਦੇ ਕੀਟ ਹਨ? ਕਿਸ ਤਰ੍ਹਾਂ ਦੇ ਕੀਟ ਹਨ? ਵਾਈਟ ਗ੍ਰਬ ਐਂਡ ਟਰਮਾਈਟਸ ਇਜ਼ ਵਟ ਟਾਈਪ ਆਫ ਇਨਸੈਕਟਸ? ਰੂਟ ਫੀਡਰ ਨੇ, ਸ਼ੂਟ ਬੋਰਰ ਨੇ, ਫਰੂਟ ਬੋਰਰ ਨੇ ਜਾਂ ਫਿਰ ਸਕਿੰਗ ਇਨਸੈਕਟ ਨੇ? ਜੜ੍ਹਾਂ ਦੇ ਉੱਪਰ ਇੰਪੈਕਟ ਪਾਉਂਦੇ ਨੇ, ਤਣੇ ਦੇ ਉੱਪਰ ਇੰਪੈਕਟ ਪਾਉਂਦੇ ਨੇ, ਫਲਾਂ ਦੇ ਵਿੱਚ ਛੇਦ ਕਰਦੇ ਨੇ ਜਾਂ ਫਿਰ ਰਸ ਚੂਸਣ ਵਾਲੇ ਕੀੜੇ ਹੈਗੇ ਨੇ। ਯਾਨੀ ਜਿਹੜਾ ਸਾਡਾ ਵਾਈਟ ਗ੍ਰਬ ਹੈਗਾ, ਟਰਮਾਈਟ ਜਿਹਨੂੰ ਤੁਸੀਂ ਸਿਉਂਕ ਕਹਿੰਦੇ ਨੇ, ਸਫੇਦ ਗਿਟਾਰ, ਇਹ ਦੋਨੋਂ ਕਿਸ ਤਰ੍ਹਾਂ ਦੇ ਕੀੜੇ ਨੇ? ਜੜ੍ਹਾਂ ਦੇ ਵਿੱਚ ਇੰਪੈਕਟ ਪਾਉਂਦੇ ਨੇ, ਸਾਡੇ ਤਣੇ ਦੇ ਉੱਪਰ ਇੰਪੈਕਟ ਪਾਉਂਦੇ ਨੇ, ਫਰੂਟ ਦੇ ਉੱਪਰ ਇੰਪੈਕਟ ਪਾਉਂਦੇ ਨੇ ਜਾਂ ਫਿਰ ਰਸ ਚੂਸਣ ਵਾਲੇ ਕੀੜੇ ਹੈਗੇ ਨੇ ਜਿਹਨੂੰ ਤੁਸੀਂ ਇੰਗਲਿਸ਼ ਵਿੱਚ ਸਕਿੰਗ ਇਨਸੈਕਟ ਕਹਿੰਦੇ ਨੇ। ਸੋ ਇਹਦਾ ਰਾਈਟ ਤੇ ਐਗਜ਼ੈਕਟ ਆਨਸਰ ਕੀ ਹੈ ਜੀ? ਰੂਟ ਫੀਡਰ। ਇਹ ਕੀ ਕਰਦੇ? ਰੂਟਸ ਦੇ ਉੱਪਰ ਫੀਡ ਕਰਦੇ ਆ, ਜੜ੍ਹਾਂ ਦੇ ਵਿੱਚ ਇੰਪੈਕਟ ਪਾਉਂਦੇ ਆ। ਸੋ ਇਹਦਾ ਰਾਈਟ ਤੇ ਐਗਜ਼ੈਕਟ ਆਨਸਰ ਕੀ ਹੈ ਜੀ? ਇਹ ਆਨਸਰ ਦੈਟ ਇਜ਼ ਰੂਟ ਫੀਡਰ। ਚਲੋ ਜੀ ਨੈਕਸਟ ਕੁਐਸਚਨ ਨਾਲ ਵਧਦੇ ਹਾਂ ਜੀ। 10ਵਾਂ ਕੁਐਸਚਨ, ਪਲਸ ਬੀਟਲ ਤੋਰਾ ਇਜ਼ ਅ, ਤੋਰਾ ਕਿਸ ਤਰ੍ਹਾਂ ਦਾ ਕੀੜਾ ਹੈਗਾ? ਸਟੋਰੇਜ ਗ੍ਰੇਨ ਇਨਸੈਕਟ ਹੈਗਾ, ਲੀਫ ਈਟਰ ਹੈਗਾ, ਲੀਫ ਈਟਰ ਜਾਂ ਫਿਰ ਡੀ ਆਪਸ਼ਨ ਨਨ ਆਫ ਦੀਸ। ਦੱਸਣਾ ਹੈ ਜੀ ਕਿਸ ਤਰ੍ਹਾਂ ਦਾ ਕੀੜਾ ਹੈਗਾ ਜਿਹੜਾ ਆਪਣਾ ਤੋਰਾ ਹੁੰਦਾ ਹੈ, ਇਹ ਰੂਟ ਫੀਡਰ ਹੈਗਾ, ਲੀਫ ਫੀਡਰ ਹੈਗਾ, ਯਾਨੀ ਕਿ ਪੱਤਿਆਂ ਨੂੰ ਖਾਂਦਾ ਹੈਗਾ। ਸੋ ਬਿਲਕੁਲ ਸਹੀ ਤੁਹਾਡਾ ਸਾਰਿਆਂ ਦਾ, ਜਿਹੜਾ ਇਹਦਾ ਰਾਈਟ ਆਂਸਰ ਹੈ ਕਿ ਜੀ ਸਟੋਰੇਜ ਇਨਸੈਕਟ ਹੈਗਾ। ਜਦੋਂ ਅਸੀਂ ਇਹਨੂੰ ਸਟੋਰ ਕਰ, ਜਦੋਂ ਅਸੀਂ ਦਾਲਾਂ ਨੂੰ ਸਟੋਰ ਕਰਦੇ ਹਾਂ ਤੇ ਜਿਹੜਾ ਤੋਰਾ ਅਕਸਰ ਦੇਖਣ ਨੂੰ ਮਿਲਦਾ, ਸਾਡੇ ਬੀਜਾਂ ਨੂੰ ਖਰਾਬ ਕਰ ਦਿੰਦਾ ਹੈ, ਬੀਜਾਂ ਦੇ ਵਿੱਚ ਮੋਰੀਆਂ ਕਰ ਦਿੰਦਾ, ਹੋਲਸ ਕਰ ਦਿੰਦਾ ਹੈ। ਸੋ ਇਸ ਤਰ੍ਹਾਂ ਕੀ ਕਰਦਾ? ਬੀਜਾਂ ਨੂੰ ਡੈਮੇਜ ਕਰ ਦਿੰਦਾ। ਸੋ ਪਲਸ ਬੀਟਲ ਕਿੱਦਾਂ ਦਾ ਇਨਸੈਕਟ ਹੈਗਾ? ਇੱਕ ਸਟੋਰੇਜ ਗ੍ਰੇਨ ਇਨਸੈਕਟ ਹੈਗਾ। ਚਲੋ ਜੀ ਨੈਕਸਟ ਕੁਐਸਚਨ ਵਧਦੇ ਹਾਂ ਜੀ। 11ਵਾਂ ਕੁਐਸਚਨ ਸਾਡਾ ਇਹਦਾ, ਰਾਸ਼ਟਰੀ ਖੇਤੀਬਾੜੀ ਦੇ ਮਹੱਤਵਪੂਰਨ ਕੀੜਿਆਂ ਦਾ ਬਿਊਰੈਕਸ ਸਥਿਤ ਹੈ? ਨੈਸ਼ਨਲ ਬਿਊਰੈਕਸ ਆਫ ਐਗਰੀਕਲਚਰ ਇੰਪੋਰਟੈਂਟ ਇਨਸੈਕਟ ਇਜ਼ ਸਿਚੁਏਟਿਡ ਐਟ? ਹੈਦਰਾਬਾਦ ਦੇ ਵਿੱਚ ਹੈਗਾ, ਨਿਊ ਦਿੱਲੀ ਦੇ ਵਿੱਚ ਹੈਗਾ, ਬੈਂਗਲੋਰ ਦੇ ਵਿੱਚ ਹੈਗਾ ਜਾਂ ਫਿਰ ਜੋਧਪੁਰ ਦੇ ਵਿੱਚ ਹੈਗਾ? ਸ਼ਿਵਮ ਜੀ, ਤੋਰਾ ਇੱਕ ਇਨਸੈਕਟ ਹੁੰਦਾ ਹੈ ਜੋ ਕੀ ਕਰਦਾ? ਸਾਡੇ ਬੀਜਾਂ ਨੂੰ ਇੰਪੈਕਟ ਕਰਦਾ ਹੈ। ਅਕਸਰ ਜਦੋਂ ਅਸੀਂ ਘਰਾਂ ਦੇ ਵਿੱਚ ਜਦੋਂ ਅਸੀਂ ਦਾਣਾ ਸਟੋਰ ਕਰਕੇ ਰੱਖਦੇ ਹਾਂ ਤਾਂ ਅਕਸਰ ਇੱਕ ਤੁਹਾਨੂੰ ਕੀੜਾ ਨਜ਼ਰ ਆਏਗਾ, ਉਸ ਕੀੜੇ ਨੂੰ ਆਪਾਂ ਤੋਰਾ ਕਹਿੰਦੇ ਹਾਂ। ਬਾਕੀ ਅਲੱਗ ਅਲੱਗ ਲੈਂਗੁਏਜ ਦੇ ਵਿੱਚ ਇਹਦਾ ਅਲੱਗ ਅਲੱਗ ਨਾਮ ਹੈ, ਜ਼ਿਆਦਾਤਰ ਪੰਜਾਬੀ ਲੈਂਗੁਏਜ ਇਸਨੂੰ ਤੋਰਾ ਹੀ ਕਹਿ ਦਿੰਦੇ ਆ ਜਾਂ ਫਿਰ ਇਹਨੂੰ ਪਲਸ ਬੀਟਲ ਕਹਿ ਦਿੰਦੇ। ਸੋ ਦਾ ਰਾਈਟ ਆਂਸਰ ਕੀ ਹੈ ਜੀ? ਬੈਂਗਲੁਰੂ, ਕਰਨਾਟਕਾ। ਕਰਨਾਟਕਾ ਬੈਂਗਲੁਰੂ ਦੇ ਵਿੱਚ ਹੈਗਾ, ਨੈਸ਼ਨਲ ਬਿਊਰੋ ਆਫ ਐਗਰੀਕਲਚਰ ਇੰਪੋਰਟੈਂਟ ਇਨਸੈਕਟ ਦਾ ਜਿਹੜਾ ਰਿਸਰਚ ਇੰਸਟੀਟਿਊਟ ਹੈਗਾ, ਬਿਊਰੈਕਸ ਹੈ, ਕਿੱਥੇ ਹੈਗਾ? ਬੈਂਗਲੋਰ ਦੇ ਵਿੱਚ। ਚਲੋ ਜੀ ਨੈਕਸਟ ਕੁਐਸਚਨ ਵਧਦੇ ਹਾਂ ਜੀ। 12ਵਾਂ ਕੁਐਸਚਨ, ਤੇ 12ਵਾਂ ਕੁਐਸਚਨ ਵਧਣ ਤੋਂ ਪਹਿਲਾਂ ਤੁਹਾਡੇ ਲਈ ਬਹੁਤ ਜ਼ਰੂਰੀ ਨੋਟੀਫਿਕੇਸ਼ਨ, ਅਗਰ ਤੁਸੀਂ ਸਾਡੇ ਐਕਸਕਲੂਸਿਵ ਪੇਡ ਕੋਰਸਿਸ ਨੂੰ ਅਗਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਪੰਜਾਬ ਕਾਂਸਟੇਬਲ SI ਸੁਪਰਵਾਈਜ਼ਰ ਦੀ 112 ਪੋਸਟਾਂ, ਜੇਲ੍ਹ ਵਾਰਡਨ ਦੀ ਪੋਸਟ ਲਈ ਅਗਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਤੇ ਤੁਸੀਂ ਸਾਡੇ ਫ੍ਰੀ WhatsApp ਗਰੁੱਪ 'ਚ ਵੀ ਜੁਆਇਨ ਕਰਨਾ ਹੋ ਸਕਦੇ ਹੋ। ਫ੍ਰੀ WhatsApp 'ਚ ਜੁਆਇਨ ਕੇ ਤੁਸੀਂ ਕੀ ਕਰਨਾ ਹੈ? name/punjab-government-job ਤੇ ਇਹਨਾਂ ਨੰਬਰਾਂ 'ਤੇ ਸਾਨੂੰ ਤੁਸੀਂ WhatsApp ਕਰ ਦੇਣਾ। ਜਿਵੇਂ ਤੁਸੀਂ WhatsApp ਕਰੋਗੇ ਨਾਲ ਦੀ ਨਾਲ ਜਿਹੜੇ ਸਾਡੇ ਫ੍ਰੀ WhatsApp ਗਰੁੱਪ ਹੈ ਤੁਸੀਂ ਉਹਨਾਂ ਵਿੱਚ ਕੀ ਹੋ ਜਾਓਗੇ? ਐਡ ਅਪ ਹੋ ਜਾਓਗੇ। ਚਲੋ ਜੀ ਨੈਕਸਟ ਕੁਐਸਚਨ ਵਧਦੇ ਹਾਂ ਜੀ ਆਪਾਂ। 12th ਕੁਐਸਚਨ, ਵਿਨਾਸ਼ਕਾਰੀ ਕੀਟ ਐਕਟ ਨੂੰ ਪ੍ਰਮਾਣਿਤ ਕੀਤਾ ਗਿਆ, ਡਿਸਟਰਕਟਿਵ ਇਨਸੈਕਟ ਪੈਸਟ ਐਕਟ ਕਦੋਂ ਬਣਿਆ? 1912 ਦੇ ਵਿੱਚ, 1919 ਦੇ ਵਿੱਚ, 1914 ਦੇ ਵਿੱਚ ਜਾਂ ਫਿਰ 2003 ਦੇ ਵਿੱਚ? ਹਾਂਜੀ ਹਾਂਜੀ ਜਰਨੈਲ ਸਿੰਘ ਜੀ, ਸਾਡਾ ਨਿਊ ਆਨਲਾਈਨ ਬੈਚ ਸਟਾਰਟ ਹੋ ਚੁੱਕਿਆ। ਵੈਸੇ ਤਾਂ ਬੈਚ ਚੱਲੇ ਨੂੰ ਹੁਣ 10 ਕੁ ਦਿਨ ਹੋ ਗਏ, ਪਰ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਸਟੂਡੈਂਟਸ, ਇਹਦਾ ਰਾਈਟ ਆਂਸਰ ਕੀ ਹੈ? 1914 ਦੇ ਵਿੱਚ ਡਿਸਟਰਕਟਿਵ ਇਨਸੈਕਟ ਪੈਸਟ ਐਕਟ ਆਇਆ ਸੀ। ਕਦੋਂ ਆਇਆ ਸੀ? 1914 ਦੇ ਵਿੱਚ। ਚਲੋ ਜੀ ਨੈਕਸਟ ਕੁਐਸਚਨ ਵਧਦੇ ਹਾਂ ਜੀ। 13th ਕੁਐਸਚਨ ਆਇਆ ਸਾਡਾ, ਲੇਡੀ ਬਰਡ ਬੀਟਲ ਕੀ ਖਾਂਦੀ ਹੈ? ਵਟ ਡੂ ਲੇਡੀ ਬਰਡ ਬੀਟਲ ਈਟ? ਐਫਿਡਸ ਖਾਂਦੀ ਹੈ, ਬੋਲਵਾਰਮਸ ਨੂੰ ਖਾਂਦੀ, ਸੁੰਡੀਆਂ ਨੂੰ ਖਾਂਦੀ ਹੈ, ਪ੍ਰੇਇੰਗ ਮੈਂਟਿਸ ਨੂੰ ਖਾਂਦੀ ਹੈ ਜਾਂ ਫਿਰ ਡੀ ਆਪਸ਼ਨ ਆਲ ਆਫ ਦੀਸ? ਜਿਹੜਾ ਸਾਡਾ ਲੇਡੀ ਬਰਡ ਬੀਟਲ ਹੈ, ਇਹ ਕਿਸ ਤਰ੍ਹਾਂ ਦੇ ਇਨਸੈਕਟਸ ਨੂੰ ਖਾਂਦੀ ਹੈ? ਐਫਿਡਸ ਨੂੰ ਖਾਂਦੀ ਹੈ
ਬੋਲਵਮ ਨੂੰ ਖਾਂਦੀ ਹੈ, ਪ੍ਰੇਇੰਗ ਮੈਂਟਿਸ ਨੂੰ ਖਾਂਦੀ ਹੈ, ਫਿਰ ਡੀ ਆਪਸ਼ਨ ਆਲ ਆਫ ਦੀਸ। ਸੋ ਦਾ ਰਾਈਟ ਆਨਸਰ ਹੈ ਜੀ ਐਫਿਡ, ਤੇਲੇ ਨੂੰ ਖਾਂਦੀ ਹੈ ਜੀ, ਐਫਿਡ ਨੂੰ ਖਾਂਦੀ ਹੈ, ਵਾਈਟ ਫਲਾਈ ਨੂੰ ਖਾਂਦੀ ਹੈ, ਚਿੱਟੀ ਮੱਖੀ ਨੂੰ ਖਾ ਜਾਂਦੀ ਹੈ, ਤੇ ਚਿੱਟੀ ਮੱਖੀ ਨੂੰ ਕੱਟ ਖਾਂਦੀ ਹੈ, ਜੈਸਿਡ ਨੂੰ ਖਾ ਸਕਦੀ ਹੈ, ਚੇਪੇ ਨੂੰ ਖਾ ਸਕਦੀ ਹੈ, ਠੀਕ ਹੈ। ਸੋ ਜਿੰਨੇ ਵੀ ਜਿਹੜੇ ਸਾਡੇ ਸਮਾਲ ਇਨਸੈਕਟ ਨੇ ਸੋਫਟ ਬੋਡੀ, ਹਾਂ ਬਿਲਕੁਲ ਸਹੀ ਲਿਖਿਆ ਗੁਰਸ਼ਰਨ ਪਾਲ ਜੀ, ਜਿੰਨੇ ਵੀ ਸਾਡੇ ਸੋਫਟ ਬੋਡੀ ਇਨਸੈਕਟ ਹੁੰਦੇ ਨੇ, ਸੋਫਟ ਬੋਡੀ ਇਨਸੈਕਟ ਉਹ ਇਨਸੈਕਟ ਹੁੰਦੇ ਜਿਹੜੇ ਬਹੁਤ ਛੋਟੇ ਇਨਸੈਕਟ ਹੁੰਦੇ, ਜਿਹਨਾਂ ਦਾ ਸਾਈਜ਼ ਬਹੁਤ ਛੋਟਾ ਹੁੰਦਾ ਹੈ, ਜਿਹਨਾਂ ਨੂੰ ਅਗਰ ਆਪਾਂ ਥੋੜ੍ਹਾ ਜਿਹਾ ਅਗਰ ਆਪਾਂ ਪੰਪ ਵੀ ਕਰ ਦਿੱਤੇ ਫੁੱਟ ਸਕਦੇ ਹੈ। ਸੋ ਅਜਿਹੇ ਇਨਸੈਕਟਸ ਨੂੰ ਆਪਾਂ ਕੀ ਕਹਿੰਦੇ ਨੇ, ਸੋਫਟ ਬੋਡੀ ਇਨਸੈਕਟਸ ਕਹਿੰਦੇ ਨੇ। ਸੋ ਐਫਿਡ ਹੋ ਗਿਆ, ਵਾਈਟ ਫਲਾਈ ਹੋ ਗਿਆ, ਜੈਸਿਡ ਹੋ ਗਿਆ, ਲੀਫ ਹੋਪਰ ਹੋ ਗਿਆ, ਇਹ ਸਾਰੇ ਐਸੇ ਕੈਟੇਗਰੀ ਦੇ ਵਿੱਚ ਆਉਂਦੇ। ਜ਼ਿਆਦਾਤਰ ਜਿਹੜੀ ਲਰਡ ਲੇਡੀ ਬਰਡ ਬੀਟਲ ਹੋ ਗਿਆ, ਸਪਰਿੰਗ ਮੈਂਟਿਸ ਹੋ ਗਿਆ, ਗ੍ਰੀਨ ਲੇਸਵਿੰਗ ਹੋ ਗਿਆ, ਇਹ ਸਾਰੇ ਜਿਹੜੇ ਸਾਡੇ ਲਈ ਬੈਨੀਫੀਸ਼ੀਅਲ ਜਿਹੜੇ ਇਨਸੈਕਟ ਨੇ, ਸਾਰੇ ਇੱਦਾਂ ਦੇ ਸੋਫਟ ਬੋਡੀ ਇਨਸੈਕਟਸ ਨੂੰ ਹੀ ਖਾਂਦੇ ਆ। ਇੱਕ ਤਾਂ ਇਹਨਾਂ ਲਈ ਫੂਡ ਦਾ ਸੋਰਸ ਹੈਗਾ, ਦੂਸਰਾ ਸਾਡੇ ਲਈ ਬੈਨੀਫਿਟ ਕਰਦੇ ਆ, ਕਿਉਂਕਿ ਇਹ ਐਫਿਡ ਤੇ ਜੈਸਿਡ ਸਾਡੇ ਲਈ ਕਾਫੀ ਹੱਦ ਤੱਕ ਹੀ ਹੈ ਹਾਰਮਫੁਲ ਹੈ। ਸੋ ਦੇਖੋ ਨੇਚਰ ਨੇ ਦੇਖੋ ਕਿੰਨਾ ਵਧੀਆ ਤਰੀਕਾ ਬਣਾਇਆ ਕਿ ਨੇਚਰ ਨੇ ਇੱਦਾਂ ਦਾ ਸਿਸਟਮ ਬਣਾਇਆ ਕਿ ਇੱਕ ਇਨਸੈਕਟ ਦੂਸਰੇ ਇਨਸੈਕਟ ਨੂੰ ਖਾ ਰਿਹਾ, ਲੇਕਿਨ ਫਿਰ ਵੀ ਆਪਾਂ ਇਨਸੈਕਟੀਸਾਈਡ ਦੀ ਸਪਰੇ ਕਰਦੇ ਹਾਂ, ਫੰਜੀਸਾਈਡ ਦੀ ਸਪਰੇ ਕਰਦੇ ਹਾਂ, ਉਹਦੇ ਕਰਕੇ ਇਹਨਾਂ ਸਪਰੇਆਂ ਕਰਕੇ ਅੱਜ ਕੱਲ੍ਹ ਕੀ ਹੋ ਰਿਹਾ ਕਿ ਜਿਹੜੀ ਲੇਡੀ ਬਰਡ ਬੀਟਲ ਹੋ ਗਿਆ, ਪ੍ਰੇਇੰਗ ਮੈਂਟਿਸ ਹੋ ਗਿਆ, ਗ੍ਰੀਨ ਲੇਸ ਵਿੰਗਰ ਹੋ ਗਿਆ, ਇਹਨਾਂ ਦੀ ਪੋਪੂਲੇਸ਼ਨ ਦਿਨ ਬ ਦਿਨ ਘਟਦੀ ਜਾ ਰਹੀ ਹੈ। ਸੋ ਜਿਵੇਂ ਜਿਵੇਂ ਇਹਨਾਂ ਦੀ ਪੋਪੂਲੇਸ਼ਨ ਘਟਦੀ ਜਾ ਰਹੀ ਹੈ, ਉਵੇਂ ਉਹ ਐਫਿਡ ਜੈਸਟ ਇਹਨਾਂ ਦੀ ਜਿਹੜੀ ਸੰਖਿਆ ਕੀ ਹੈ ਉਹ ਤੋਂ ਜ਼ਿਆਦਾ ਕੀ ਹੋ ਰਹੀ ਹੈ, ਵੱਧਦੀ ਜਾ ਰਹੀ ਹੈ। ਹਾਂਜੀ ਹਾਂਜੀ, ਐਗਰੀਕਲਚਰ ਡਿਪਾਰਟਮੈਂਟ ਦੀ ਹੁਣ ਪੋਸਟਾਂ ਆਉਣ ਵਾਲੀ ਹੈਗੀ, ਜਰਨੈਲ ਸਿੰਘ ਜੀ ਐਗਰੀਕਲਚਰ ਡਿਵੈਲਪਮੈਂਟ ਆਫਿਸਰ ਦੀ ਪੋਸਟ ਆਉਣ ਵਾਲੀ ਹੈ, ਐਗਰੀਕਲਚਰ ਸਬ ਇੰਸਪੈਕਟਰ ਦੀ ਪੋਸਟ ਆਉਣ ਵਾਲੀ ਹੈ ਫਿਊਚਰ ਦੇ ਵਿੱਚ, ਈਵਨ ਹੋਰਟੀਕਲਚਰ ਡਿਵੈਲਪਮੈਂਟ ਆਫਿਸਰ ਦੀ ਤੁਹਾਡੀ ਪੋਸਟ ਆਉਣੀਆਂ ਨੇ, ਐਗਰੀਕਲਚਰ ਵੇਅਰ ਹਾਊਸ ਦੇ ਵਿੱਚ ਪੋਸਟ ਆਉਣੀਆਂ, ਕੁੱਲ ਮਿਲਾ ਕੇ ਆਪਣੀਆਂ 200 ਤੋਂ ਲੈ ਕੇ 300 ਐਗਰੀਕਲਚਰ ਦੀਆਂ ਪੋਸਟਾਂ ਆਉਣੀਆਂ ਹੀ ਆਉਣੀਆਂ ਨੇ ਇਸ ਟਾਈਮ ਦੇ ਵਿੱਚ, ਠੀਕ ਹੈ ਜੀ। ਸੋ ਤੁਸੀਂ ਇੰਨਾ ਸਮਝ ਲਓ ਕਿ 200 ਤੋਂ ਲੈ ਕੇ 300 ਪੋਸਟ ਆਉਣੀ ਵਾਲੀਆਂ, ਜਦਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ PAU ਦੇ ਵਿੱਚ ਹੁਣੇ 513 ਐਗਰੀਕਲਚਰ ਦੀਆਂ ਪੋਸਟਾਂ ਆਈਆਂ ਸੀ, ਹਾਲਾਂਕਿ ਉਹਦੇ ਵਾਸਤੇ MSc ਐਗਰੀਕਲਚਰ ਜਾਂ ਫਿਰ PhD ਐਗਰੀਕਲਚਰ ਗ੍ਰੈਜੂਏਟਸ ਐਲੀਜੀਬਲ ਹੈਗੇ ਸੀ। ਸੋ ਜਿਹੜੇ ਐਗਰੀਕਲਚਰ ਸਟੂਡੈਂਟਸ ਨੇ ਉਹਦੀ ਤਿਆਰੀ ਨੂੰ ਦੱਬ ਕੇ ਰੱਖੋ, ਕਿਉਂਕਿ ਇਹ ਜਿਹੜਾ ਸਿਲੇਬਸ ਹੈ ਕਿਤੇ ਨਾ ਕਿਤੇ ਤੁਹਾਡੇ ADO ਦੇ ਵਿੱਚ, ਤੁਹਾਨੂੰ ਐਗਰੀਕਲਚਰ ਸਬ ਇੰਸਪੈਕਟਰ ਦੇ ਵਿੱਚ ਅੱਗੇ ਜਾਣਾ ਬਹੁਤ ਜ਼ਿਆਦਾ ਕੰਮ ਆਉਣ ਵਾਲਾ, ਯਾਨੀ ਕਿ ਹੁਣ ਜਿਹੜਾ ਟਾਈਮ ਹੈਗਾ ਸਟੇਟ ਐਗਰੀਕਲਚਰ ਦੇ ਐਗਜ਼ਾਮ ਦਾ ਵਾਲਾ ਆਉਣ ਵਾਲਾ ਹੈਗਾ। ਚਲੋ ਜੀ 14th ਕੁਐਸਚਨ ਹੋਰ ਵਧਦੇ ਹਾਂ ਜੀ। ਵਟ ਪ੍ਰੇਇੰਗ ਮੈਂਟਿਸ ਈਟ, ਪ੍ਰੇਇੰਗ ਮੈਂਟਿਸ ਕੀ ਖਾਂਦਾ ਹੈ, ਐਫਿਡਸ ਨੂੰ ਖਾਂਦਾ ਹੈ, ਲੀਫ ਹੋਪਰਸ ਨੂੰ ਖਾਂਦਾ ਹੈ, ਮੋਸਕੀਟੋਸ ਨੂੰ ਖਾਂਦਾ ਹੈ, ਜਾਂ ਫਿਰ ਡੀ ਆਪਸ਼ਨ ਆਲ ਆਫ ਦੀਸ। ਸੋ ਜਿਹਨਾਂ ਸਟੂਡੈਂਟਸ ਨੇ ਹਜੇ ਤੱਕ ਇਸ ਵੀਡੀਓ ਨੂੰ ਲਾਈਕ ਨਹੀਂ ਕੀਤਾ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਵੱਧ ਤੋਂ ਵੱਧ ਆਪਣੇ ਫਰੈਂਡਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਸਾਡਾ ਪ੍ਰੇਇੰਗ ਮੈਂਟਿਸ ਹੈ ਕਿਸ ਨੂੰ ਖਾਂਦਾ ਹੈ, ਐਫਿਡ ਨੂੰ ਖਾਂਦਾ ਹੈ, ਲੀਫ ਹੋਪਰ ਨੂੰ ਖਾਂਦਾ ਹੈ, ਮੋਸਕੀਟੋਸ ਨੂੰ ਖਾਂਦਾ ਹੈ। ਦੇਖੋ ਜਰਨੈਲ ਸਿੰਘ ਜੀ ਇਹਦਾ ਕੋਈ ਪੱਕਾ ਪਤਾ ਨਹੀਂ ਕਿ ਕਦੋਂ ਐਗਰੀਕਲਚਰ ਦੀ ਪੋਸਟ ਆਉਣੀ, ਹਾਲਾਂਕਿ ਇਹ ਜ਼ਰੂਰ ਪਤਾ ਕਿ ਆਉਣਗੀਆਂ ਜ਼ਰੂਰ, ਕਿਉਂਕਿ ਪਿਛਲੇ ਸਾਲ ਰੀਸੈਂਟਲੀ ਇੱਕ ਨੋਟੀਫਿਕੇਸ਼ਨ ਆਈ ਸੀ ਕਿ ਸਰਕਾਰ 48,500 ਕੁਛ ਪੋਸਟਾਂ ਰਿਲੀਜ਼ ਕਰਨ ਲੱਗੀ ਹੈ 2 ਸਾਲ ਦੇ ਰੇਂਜ ਦੇ ਵਿੱਚ। ਉਹਦੇ ਜਿਹੜੇ ਵੈਟਨਰੀ ਅਫਸਰ ਦੀ ਜਿਹੜੀ ਪੋਸਟ ਆ, ਜਿਵੇਂ ਹੁਣੇ ਰੀਸੈਂਟਲੀ 868666 ਆਪਣੀ ਵੈਟਨਰੀ ਅਫਸਰ ਦੀ ਪੋਸਟ ਆਈ, ਜਿਹਨਾਂ ਨੇ ਡਿਪਲੋਮਾ ਕੀਤਾ ਹੋਇਆ ਵੈਟਨਰੀ ਦੇ ਵਿੱਚ, ਉਹਨਾਂ ਦੀ ਪੋਸਟ ਆਈ ਹੈ। ਉਸ ਉਹਦੇ ਵਿੱਚ ਜਿਹੜੀ 850 ਜਿਹੜੀ 848,500 ਦੀ ਪੋਸਟ ਸੀ, ਉਹਦੇ ਵਿੱਚ ਇਹਨਾਂ ਪੋਸਟਾਂ ਦਾ ਜ਼ਿਕਰ ਕੀਤਾ ਹੋਇਆ ਸੀ। ਅਤੇ ਜਿਹੜੀ ਤੁਸੀਂ ਪਟਵਾਰੀ ਦੀ ਜਿਹੜੀ ਪ੍ਰਿਪਰੇਸ਼ਨ ਕਰ ਰਹੇ ਹੋ, ਉਹਨੇ ਜਿਹੜੀ 1194 ਪੋਸਟਾਂ ਦਾ ਜ਼ਿਕਰ ਉਹਦੇ ਵਿੱਚ ਹੈਗਾ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ 200 ਤੋਂ ਲੈ ਕੇ 300 ਐਗਰੀਕਲਚਰ ਦੀਆਂ ਪੋਸਟਾਂ ਆਉਣ ਵਾਲੀ ਹੈਗੀਆਂ, ਸੋ ਤਿਆਰੀ ਆਪਦੀ ਦੱਬ ਕੇ ਰੱਖੋ ਜੀ। ਸੋ ਇਹਦਾ ਰਾਈਟ ਆਂਸਰ ਹੈ ਜੀ ਡੀ ਆਪਸ਼ਨ ਆਲ ਆਫ ਦੀਸ, ਐਫਿਡ ਨੂੰ ਵੀ ਖਾਂਦਾ ਹੈ, ਲੀਫ ਉੱਪਰ ਨੂੰ ਵੀ ਖਾਂਦਾ ਅਤੇ ਮੋਸਕੀਟੋਜ਼ ਨੂੰ ਵੀ ਖਾਂਦਾ ਜੀ। ਸੋ ਦਾ ਐਗਜੈਕਟ ਤੇ ਰਾਈਟ ਆਂਸਰ ਕੀ ਹੈ ਜੀ, ਡੀ ਆਪਸ਼ਨ। ਚਲੋ ਜੀ 15th ਕੁਐਸਚਨ ਦੇ ਵੱਲ ਵਧਦੇ ਹਾਂ ਜੀ। ਪੀਲਾ ਤਨਾ ਛੇਦਕ ਕਿਸ ਦਾ ਕੀਟ ਹੈ, ਯੈਲੋ ਸਟੈਮ ਬੋਰਰ ਇਜ਼ ਦ ਸੀਰੀਅਸ ਪੈਸਟ ਆਫ ਵੀਟ, ਰਾਈਸ, ਬਾਰਲੇ ਜਾਂ ਫਿਰ ਕੋਟਨ। ਜਿਹੜਾ ਸਾਡਾ ਪੀਲਾ ਤਨਾ ਛੇਦਕ ਜਿਹੜਾ ਇਨਸੈਕਟ ਹੈ, ਕਿਹਦਾ ਮੇਜਰ ਇਨਸੈਕਟ ਹੈ ਜੀ, ਹਾਂਜੀ ਗੁਰਸ਼ਰਨ ਜੀ ਬਾਲ ਜੀ ਦੇ ਸਾਰੇ ਸਹੀ ਆਂਸਰ ਆ ਰਹੇ ਹਨ, ਮਤਲਬ ਗੁਰਸ਼ਰਨ ਜੀ ਬਾਲ ਐਗਰੀਕਲਚਰ ਗ੍ਰੈਜੂਏਟ ਐਗਰੀਕਲਚਰ ਦੇ ਫੀਲਡ ਦੇ ਨੇ, ਸ਼ਾਇਦ ਤੁਸੀਂ BSc ਐਗਰੀਕਲਚਰ ਜਾਂ ਫਿਰ MSc ਐਗਰੀਕਲਚਰ ਸਟੂਡੈਂਟ ਹੈਗੇ ਹੋ। ਸੋ ਦਾ ਰਾਈਟ ਆਂਸਰ ਹੈ ਜੀ ਰਾਈਸ, ਝੋਨਾ, ਝੋਨੇ ਦਾ ਮੁੱਖ ਕੀਟ ਹੈਗਾ ਜੀ ਸਾਡਾ ਯੈਲੋ ਸਟੈਮ ਬੋਰਰ। ਸੋ ਦਾ ਐਗਜੈਕਟ ਤੇ ਰਾਈਟ ਆਂਸਰ ਕੀ ਸਾਡਾ ਬੀ ਆਪਸ਼ਨ, ਦੈਟ ਇਜ਼ ਰਾਈਸ, ਝੋਨਾ, ਚਾਵਲ। ਚਲੋ ਜੀ ਨੈਕਸਟ ਕੁਐਸਚਨ ਵਧਦੇ ਹਾਂ ਜੀ। 16th ਕੁਐਸਚਨ ਆਏ ਤਾਂ ਸਾਡਾ ਗੁਰਦਾਸਪੁਰ ਸ਼ੂਟ ਬੋਰਰ ਇੱਕ ਗੰਭੀਰ ਕੀਟ ਹੈ, ਗੁਰਦਾਸਪੁਰ ਸ਼ੂਟ ਬੋਰਰ ਇਜ਼ ਅ ਪੈਸਟ ਆਫ ਵੀਟ ਦਾ ਹੈਗਾ, ਰਾਈਸ ਦਾ ਹੈਗਾ, ਸ਼ੂਗਰ ਕੇਨ ਦਾ ਹੈਗਾ ਜਾਂ ਫਿਰ ਮੇਜ਼ ਦਾ ਹੈਗਾ, ਮੱਕੀ ਦਾ ਹੈਗਾ। ਸੋ ਬਿਲਕੁਲ ਸਹੀ ਲਿਖ ਰਹੇ ਹੋ ਤੁਸੀਂ ਸਾਰੇ, ਜਿਹੜਾ ਸਾਡਾ ਗੁਰਦਾਸਪੁਰ ਸ਼ੂਟ ਬੋਰਰ ਕੀਟ ਹੈ, ਮੇਜਰ ਇਨਸੈਕਟ ਹੈਗਾ, ਸ਼ੂਗਰ ਕੇਨ ਦਾ ਹੈਗਾ, ਗੰਨੇ ਦਾ ਮੁੱਖ ਕੀਟ ਹੈਗਾ।
ज्यादातर गुरदासपुर वाले रीजन में ज्यादातर पाया गया, ता करके नाम भी की रख दिया गया गुरदासपुर शूट बॉरर। चलो जी 70th क्वेश्चन वाले बढ़ते हैं जी। किस कीड़े नू राष्ट्रीय कीट वजो जाने जाता है? विच इंसेक्ट इज कॉल्ड एज अ नेशनल पेस्ट? टर्माइट्स नू, व्हाइट ग्रब नू, व्हाइट फ्लाई नू या फिर लोकस्ट नू? यानी कि कीड़े इंसेक्ट नू नेशनल पेस्ट का दर्जा दिया गया है, टर्माइट्स नू दिया गया है, व्हाइट ग्रब नू दिया गया है, व्हाइट फ्लाई नू दिया गया है या फिर लोकस्ट नू? सियोंक नू, सफेद गिडार नू, चिट्टी मक्खी नू या फिर टिड्डी नू? सो द राइट आंसर है जी अपना व्हाइट ग्रब। व्हाइट ग्रब वो इंसेक्ट है जिन्हें सफेद गिटार कह देने हो, इनको क्या एज ए नेशनल पेस्ट का दर्जा दिया गया है। तो व्हाइट ग्रब ज्यादातर केड़ी ग्रुप ने इंपैक्ट करता है? ग्राउंड नट ने इंपैक्ट करता है, मूंगफली ने इंपैक्ट करता। सो ये पॉइंट से नोट डाउन कर लियो कि ग्राउंड नट का सब तो ज्यादा इंपैक्ट केड़ी ग्रुप पे होता है? मूंगफली पे अटैक होता है। तो व्हाइट फ्लाई का सब तो ज्यादा अटैक किसी क्रॉप पे होता है? कॉटन के ऊपर होता है, कपास के ऊपर होता है। इसी तरह जो टर्माइट्स है, सियोंक है, सियोंक का सब तो ज्यादा अटैक अपने कणक के विच होता है, गन्ने दे विच हुंदा है, शुगर केन दे विच हुंदा है, इन्हां क्रॉप दे ज्यादा हुंदा है जी। ठीक है, सो द राइट आंसर की है जी अपना बी ऑप्शन, दैट इज व्हाइट ग्रब। जबकि लोकस्ट का अटैक सारी क्रॉप्स से इक्वली हुंदा है, कोई कोई पर्टिकुलर इंसेक्ट नहीं, कोई पर्टिकुलर क्रॉप नहीं हैगी, लोकस्ट का अटैक सारे ते इक्वली ही हुंदा है। 18th क्वेश्चन, हनी बी इज अ, हनी जिहड़ी शहद दी मक्खी साडे लई की है? बेनिफिशियल इंसेक्ट हैगी है, हार्मफुल इंसेक्ट हैगी है, नेचुरल इंसेक्ट हैगी है या फिर डी ऑप्शन, नन ऑफ दिस? सो बिल्कुल सही लिखा तुसी, जिहड़े हनी बी है एक बेनिफिशियल इंसेक्ट है साडे लई, एक लाभकारी कीड़ा है। चलो जी नेक्स्ट क्वेश्चन में वधदे हां जी। 19th क्वेश्चन आया था साडा, सफेद गिटार दा नुकसान करने वाला पड़ाव है? द डैमेजिंग स्टेज ऑफ द वाइट ग्रब इज? सो लार्वा स्टेज होंगी है, सुंडी स्टेज होंगी है, अडल्ट स्टेज होंगी है, बालक स्टेज होंगी है, ग्रब स्टेज या फिर अडल्ट स्टेज या फिर डी ऑप्शन, निम्फ या फिर अडल्ट जिन्हों से बच्चे या फिर बालक के तौर पर जानते हैं। सो जो था सब तो मोस्ट जी डैमेजिंग स्टेज होंगी वो होंगी ग्रब या फिर अडल्ट, यानी कि जो ग्रब स्टेज के होंगे अडल्ट स्टेज के होंगे और जी साड़ी वाइट ग्रब सब तो ज्यादा की करता है, इंपैक्ट पाँगा साड़ी क्रॉप्स के। सो द एग्जैक्ट द राइट आंसर की साडा सी ऑप्शन। चलो जी नेक्स्ट क्वेश्चन बढ़ते हैं जी साडा 20th क्वेश्चन, कोई भी जीव जो सीधे या असिधे तौर पर मनुख को नुकसान पहुँचाने का कारण बनता है? एनी ऑर्गेनिजम विच हार्म्स और कॉजिज डैमेज टू द मैन डायरेक्टली और इनडायरेक्टली इज कॉल्ड एज पेस्ट कह दें, आप इनसैक्ट कह दें, डिजीज कह दें या फिर डी ऑप्शन, नन ऑफ दिस? हाँ जी गुरशरण सिंह जी, तुम दसो कितों तुम बी एस सी एग्रीकल्चर की है? सो द राइट आंसर दसो जी 20th क्वेश्चन, पेस्ट कह दें आप, इनसैक्ट कह दें, डिजीज कह देनी है या फिर डी ऑप्शन, नन ऑफ दिस? ओके, तुसी खालसा कॉलेज अमृतसर के ग्रेजुएट है? ओके ओके, बहुत वधिया गल है। कोई भी जिहड़ा इनसैक्ट है जिहड़ा साडे लई डायरैक्टली या इनडायरैक्टली इंपैक्ट करता उहनूं आपां की कहिंदे ने, पेस्ट कह दिंदे आ। ते पेस्ट दा मतलब इहनूं तां इनसैक्ट है, पेस्ट भी सब कुछ आ सकदा है। उहदे अंदर आपां इनसैक्ट्स नूं भी इनकलूड करांगे, ह्यूमन बीइंग्स ह्यूमन नूं भी इनकलूड करांगे, बंदिआं नूं भी इनकलूड करांगे, एनीमल्स नूं भी इनकलूड करांगे, यानी कि कोई भी ऑर्गेनिजम जिहड़ा डायरैक्टली सीधे या असिधे तौर पर साडी फसल नूं खराब कर रहा। हुण मान लो फॉर एग्जाम्पल साडी खड़ी फसल विच मान लो कोई बच्चा आ जाए या फिर कोई बंदा आ जाए, वह की करता उहदे पैरां नाल मिध देवे, सारी फसल को खराब कर दे, सारी जी जी छोटी छोटी जी फसल है उन्होंने पैरों में मिध देवे, तो वह बंदा की होगा एज अ पेस्ट के तौर पर काम करेगा। ठीक है जी, सो कोई भी चीज़ यानी कोई भी बंदा या कोई भी डायरैक्टली या इनडायरैक्टली किसी भी तरीके क्रॉप में जो नैगेटिव इंपैक्ट पा रहा उन्होंने आप कह दें पेस्ट पा दें। सो द राइट आंसर की है जी पेस्ट। सो ओके स्टूडेंट्स, उससे ना जो सा अज का लैक्चर है जी ओवर होंगे, अगर स्टूडेंट किसी का कोई भी डाउट हो किसी तो कमेंट सैशन के राही आपका डाउट पूछ सकते हो जी।
या फिर तुम्हारा कोई भी अगर कोई कोचिंग रिलेटेड डाउट हो या फिर कोई कोर्स से रिलेटेड डाउट हो तो तुम इन्हें नंबर सानू कॉन्टैक्ट कर सकते हो, डेट इज 9988323392 से या फिर 9569366100 तुम कॉन्टैक्ट कर सकते हो। इस वीडियो में तुम तो लाइक जरूर कर देना, अगर किसी स्टूडेंट का कोई डाउट हो तो तुम जरूर दसो कमेंट सैशन के राही आपका। ओके स्टूडेंट्स, उस ना जो सा अज का लैक्चर ओवर होंगे, हम आप लैक्चर नंबर 17 के मिलेंगे, और उपर आप कुछ इंपोर्टेंट एमसीक्यू डिस्कशन करा जो सा एग्रीकल्चर के इनसैक्ट के एनिमल्स के उपर कुछ आप डिस्कशन करा। नैक्सट लैक्चर के अंदर आप कुछ बेनीफिशियल इनसैक्ट्स के उपर कुछ बर्ड्स के बारे, जिम्मे अज का लैक्चर सारा इनसैक्ट्स के उपर से, नैक्सट लैक्चर सा होगा बर्ड्स के एनिमल्स के उपर, ज्यादातर आप बर्ड्स के उपर डिस्कशन करा कि बर्ड साढ़े लिए बेनीफिशियल ने, कि बर्ड साढ़े लिए हार्मफुल ने, कि एनीमल साढ़े लिए हार्मफुल ने, कि एनीमल साढ़े लिए बेनीफिशियल ने। सो कल नैक्सट लैक्चर में आप डिस्कशन करा तो सारे चंकी तरह उस पॉइंट को उस पार्ट को रीड आउट करके आयो ताकि जो ओवरली क्लास है वधिया तरीके लगा सको। ओके स्टूडेंट्स, थैंक यू, बाय बाय, मिलेंगे कल ऐसे टाइम देना, थैंक यू क्लास।